अस्सलाम वालेकुम भैन दे भराओ, मैं तुहाडा अपना जफरी खान ते अस्सलाम वालेकुम नाज़रीन। अज असी बना रहे हैं चिकन, ते चिकन च असी की पाना है ए सानू साडे मेहमान दसणगे, ते उहदे हिसाब नाल साडे को मतलब टींडे भी है, आलू भी ने, बताऊ भी ने, गोभी भी है, सब कुछ पिया है। ते हुण असी अपने मेहमान दा इंतजार कर रहे, वो आके दसेगा ते असी वो पकावांगे। फिलहाल असी चिकन रेडी करन लगे हैं। ਬਾਹਰ ਬੈਲ ਹੋਈ ਹੈ, ਮੈਨੂੰ ਲੱਗਦਾ ਕੋਈ ਆਇਆ। ਮੈਂ ਚੈੱਕ ਕਰਨਾ ਜੀ, ਮਹਿਮਾਨ ਆਏ। ਅਸਲਾਮ ਵਾਲੇਕੁਮ ਸ਼ਾਹ ਜੀ। ਵਾਲੇਕੁਮ ਸਲਾਮ, ਕੀ ਹਾਲ ਜੀ? ਠੀਕ ਠਾਕ। ਖਾਸ ਸਾਹਿਬ ਕਿਥੇ ਨੇ? ਕੱਲੇ ਹੀ ਅੱਜ ਇਹ ਜੋ ਇਹ ਕਰ ਰਹੇ ਨੇ, ਉਹ ਦੇਖੋ ਪਿਆਜ਼ ਕੱਟੇ ਜਾ ਰਹੇ ਨੇ। ਅੱਜ ਅਸੀਂ ਵੀ ਅਟੈਕ ਕੀਤਾ ਖਾਨ ਸਾਹਿਬ, ਵੇਖ ਲੈਣੇ ਆ ਅੱਜ ਕਿਲੋ ਕ੍ਰੀਏਟ ਆਏ ਨੂੰ ਤੁਹਾਨੂੰ ਪਤਾ। ਹਲੇ ਆਦਾ ਖਾਨ ਸਾਹਿਬ, ਵਾਜਦ ਖਾਨ ਸਾਹਿਬ ਹੈ ਜਿਹੜੀ ਮੈਂ ਕਹਿੰਦਾ ਬਿਗੇਸਟ ਸੈਲੀਬ੍ਰਿਟੀ ਮਾਈ ਲਵ ਜੀ बॉम्बे मेन रेलवे स्टेशन ने उहो जे मुंडे ऐनक पा के ट्रेन का इंतजार कर रहे, पिलर लग के पांच मिनट बाद पूरी दुनिया से हांडियां धुम पई है। किस किस किस्म निकल पई हांडियां, कदी बकरा पक रहा है, कदी भिंडियां, हर चीज की एक नवी रेसिपी। अज हो रहा की? अज की जी? जी मैं तुहानू दस दिया, अज मेरे कोल गोभी भी पई है, खलोते भी ने पे थोड़ी मैं दुकान ते गया ना खाजी, ते मैंने कही बताओ किस तरह लगा है, कहता आप की तरह जी पर क्या बात है, अरबी गोश्त, अरबी गोश्त थी फिर ठीक है। ते नाल मैं कहना गोभी वाला पुलाव जरा, है गोभी दे फुल उत्ते उत्ते तैर रहे होंगे अरबी गोश्त। अगर आप कहें तो मैं हाथ लगाऊंगी वो काट। नहीं नहीं, फिर असि भी खाना है। बस तू वेख बेटा। नहीं बढ़िया तुम्मा ने खा सा माशाल्लाह, बड़ा मैनू इंज लगा जी, मैं क्या अनुपम खीर सब पाई नहीं थी। अनुपम खीर तो डेरे ते आ गया क्योंकि मेरे बड़े इतना एटमॉस्फेयर माशाल्लाह फैंटास्टिक। देखो मैं मेरे ग्लासेस नहीं देखे खान जी, कोई शागिर्दी दी कोई मतलब नहीं, नहीं जिस तरह पुराने मरले वे स्पेशल क्लोज है। मैं कहना अज की जनरेशन के जिन्हें भी मुंडे ने ना, उन्होंने आमद जी है ना, वह वाजिद खान वर्गी किसी को नहीं है। क्या बात है, यानी कि तुसी इहनू गल देनी है ते अगो गल कहेगी कि मेरी वाजिद को जान छोड़ा। मैं सही तुहानू गल कर रहा, मैं मजाक नहीं करता पे, नहीं कि भी मेरा भरा है, भरा मेरे सारे ने, लेकिन मैं इहनू एक दफा कराची लै गया उ IARY दे स्टैंड अप कराया दो तीन बंदियां कोलों, मैं उस टीम का कैप्टन सा। ते मैं कहा यार वाजिद तू स्टैंड अप कर लेगा? नहीं कहा हाँ जी भाई, तुम मैं बस गल दसो किस टाइप दी। वो खैर असी राती उत्थे कराची बह के गल्लां गुल्लां भी पांच सात अठ लिखियां दो सफे, कि मैं कहा गल तू इंज बोली, इंज बोली, इंज बोली, मैं कहना इंज करके स्टैंड अप शुरू होया उत्थे, इहनू मैं तीन सफे, इहने को नौ सफे बोल ले। फिर उतों वो की अवार्ड का नाम सी छुरी खान साहब जो एक मैं भी कटा
ਤੁਹਾਡੇ ਨਾਲ ਅਰਬੀ ਇਹ ਫੜ ਲਓ ਇੱਥੇ ਖੁਦਕਸ਼ੀ ਕਿੰਨੇ ਕਿੰਨੇ ਪੀਸ ਕਰਨੇ ਇਹਦੇ ਚਾਰ ਕਰ ਨਹੀਂ ਲੰਬੇ ਕਰਕੇ ਲੰਬੇ ਨਹੀਂ ਸਹੀ ਲੰਬੇ ਕਰ ਦਿੰਨੇ ਹਾਏ ਹਾਏ ਵੈਸੇ ਜੋ ਤੁਸੀਂ ਕਰ ਰਹੇ ਹੋ ਨਾ ਮੈਂ ਸਮਝ ਗਿਆ ਇਹ ਪੁੱਛੋ ਕੀ ਹੈ ਪੱਕਣ ਤੋਂ ਬਾਅਦ ਉੱਤੇ ਲੈਮਨ ਲੈਮਨ ਨਿਚੋੜ ਕੇ ਹਾਂਜੀ ਚਿਕਨ ਮੈਂ ਆਪਣੇ ਹੱਥਾਂ ਨਾਲ ਧੋਵਾਂਗਾ ਤਾਂ ਕਿ ਚਿਕਨ ਮੈਨੂੰ ਕੋਈ ਇਤਰਾਜ਼ ਨਹੀਂ ਤੂੰ ਚਿਕਨ ਨੂੰ ਪੁੱਛ ਲੈ पूरा बकरा मेरे अगे रखना ज़िबा करके ਪੂਰਾ ਬੱਕਰਾ ਹਾਂਜੀ ਤੇ ਉਹਨਾਂ ਦਾ ਉਸ ਦਿਨ ਵਲੌਗ ਕੀਤਾ ਰੱਖਿਆ ਅੱਜ ਕੱਲ ਚ ਚੜ ਜਾਏਗਾ ਵੇਖਣਾ ਪੂਰਾ ਬੱਕਰਾ ਟਿੱਕੇ ਬਣ ਰਹੇ ਨੇ ਰੋਸਟ ਹੋ ਰਹੇ ਨੇ ਗੋ ਉਹ ਵਲੌਗ ਤੁਸੀਂ ਦੇਖਣਾ ਇਨਸ਼ਾਅੱਲਾ ਤੁਸੀਂ ਕੀ ਫੋਰੀ ਪਾਣੀ ਆ ਵੀ ਸਰਦੀਆਂ ਤਲੀਆਂ ਬਿਸਮਿਲਲਾ ਇਹ ਨਦੀਮ ਭਾਈ ਜਬ ਆਪ ਇਸਕੋ ਅਰਬੀ ਕੋ ਧੋਏਗੇ ਤੋ ਥੋੜਾ ਸਾ ਮੂੰਹ ਵੀ ਧੋ ਲੇ ਨੇ ਆਪ ਘਰ ਸੇ ਧੋ ਕੇ ਆਏ ਹੈ मैं एक आइटम कीती है खाली ड्रामे च वो तुम सुनाना वा कहिंदा सीन सी कि भाई मैं पैसे इन्वेस्ट कीते हुए ने अच्छा ते बंदा किथे है उन्हें मैंने प्रॉफिट नहीं भेजा अच्छा उन्हें कहा किन्ने पैसे भेजे ने किसी स्टेज दे किसी ड्रामे दे प्रोड्यूसर दी गल ते नहीं सुना रहे ओ कहिंदा जी मैं एक करैक्टर कर रहा सन इन्वेस्ट होना मैं ਉਹਨੇ ਕਹਿੰਦੀ ਕਿੰਨੇ ਪੈਸੇ ਮੈਂ ਕਿਹਾ ਬੜਾ ਮੁਤਬਰ ਜਿਹਾ ਹੋ ਗਿਆ ਕਹਿੰਦਾ 400 ਕਰੋੜ ਰੁਪਏ ਮੈਂ ਇਨਵੈਸਟ ਕੀਤੇ ਉਈ ਉਹਨਾਂ ਕੋ ਜਿਵੇਂ ਤੁਸੀਂ ਖਾਸ ਇਨਵੈਸਟ ਕੀਤਾ ਉਹ ਵੀ ਉਹ ਇੰਜ ਕਰਦਾ ਤੇ ਮੈਂ ਤੁਰ ਪਈ ਮੈਂ ਕਹਿੰਦਾ ਇਹ ਗੱਲ ਆਮ ਬੰਦਾ ਕਰੇ ਕਿ ਮੈਂ ਮੰਨ ਜਾਵਾਂ ਤੂੰ ਇਸ ਕਲਾਮ ਨਾਲ ਗੱਲ ਕਰ ਰਿਹਾ ਸ਼ਰਮ ਨਹੀਂ ਆਈ ਮੈਂ ਕਿਹਾ ਯਾਰ ਤੇਰਾ ਕਸੂਰ ਨਹੀਂ ਕਾਲੇ ਰੰਗ ਦੇ ਬੰਦੇ ਨੂੰ ਹੁੰਦੀ ਟੈਂਸ਼ਨ ਹੈ ਇਹ ਟਰੈਕ ਸਟਾਰਟ ਕੀਤਾ ਮੈਂ ਕਿਹਾ ਮੈਂ ਦੁੱਧ ਜਲੇਬੀਆਂ ਦੀ ਦੁਕਾਨ ਤੇ ਗਿਆ ਮੈਂ ਉਹਨੂੰ ਕਿਹਾ ਜੀ ਇੱਕ ਪਿਆਲਾ ਦੁੱਧ ਜਲੇਬੀਆਂ ਦੇ ਦਿਓ ਘੰਟਾ ਦੇਣ ਵੇਖ ਕੇ ਕਹਿੰਦਾ ਤੁਸੀਂ ਬੁਰਾ ਨਾ ਮਨਾਓ ਤੇ ਤੁਹਾਨੂੰ ਸ਼ਾਪਰ ਚ ਪਾ ਦੇ ਕਹਿੰਦਾ ਜੀ ਹੋਰ ਮੈਂ ਕਿਹਾ ਕਾਲੇ ਰੰਗ ਦਾ ਬੰਦਾ ਪਹਿਲੇ ਮਹਾਲ ਚ ਵੇਖਿਆ ਮੈਂ ਕਿਹਾ ਕੋਈ ਬੈਠਾ ਤੇ ਨਹੀਂ ਹੈਗਾ ਕਾਲੇ ਰੰਗ ਦਾ ਬੰਦਾ ਇੰਨੀ ਮਹਾਲ ਚ ਵੇਖਿਆ ਮੈਂ ਕਿਹਾ ਕੋਈ ਹੋਰ ਤੇ ਨਹੀਂ ਬੈਠਾ ਬੰਦੇ ਕਹਿੰਦੇ ਵੀ ਕੋਈ ਨਹੀਂ ਬੈਠਾ ਮੈਂ ਕਿਹਾ ਕਾਲੇ ਰੰਗ ਦਾ ਬੰਦਾ ਅਵਲ ਤੇ ਸ਼ਾਦੀ ਤੇ ਇਨਵਾਈਟ ਨਹੀਂ ਹੁੰਦਾ ਮੈਂ ਕਿਹਾ ਮੈਂ ਇੱਕ ਵਾਰੀ ਸ਼ਾਦੀ ਤੇ ਇਨਵਾਈਟ ਹੋ ਗਿਆ ਤੇ ਦੁਲਹਨ ਦਾ ਪਿਓ ਮੈਨੂੰ ਵੇਖ ਕੇ ਕਹਿ ਰਿਹਾ ਬੇਟਾ ਆਪ ਕਿਸ ਕੇ ਸਾਥ ਹੋ ਲੈ ਇਹ ਹੈ ਤੁਮਾ ਸਭ ਹਾਂ ਮਾਮਾ ਸਤਾ ਜੀ ਆ ਮੇਰੇ ਠੀਕ ਹੈ ਹਾਂ ਮਾਮਾ ਲੇਕਿਨ ਇੰਜ ਹੀ ਚੌਲਾਂ ਦੇ ਉੱਤੇ ਹੋ ਇੰਜ ਹੀ ਆਵੇ ਥੋੜਾ ਮੋਟਾ ਰੱਖ ਲੈ ਖੁਰ ਜਾਣਾ ਹੋਰ ਕਰ ਲੈ ਪੋਲੀ ਅਦਰਕ ਲਸਣ ਹੋ ਗਿਆ ਉਹਨਾਂ ਦੇ ਵੇਹੋ ਕੀ ਕਰਨ ਦੇ ਨੇ ਦੋਸਤੋ ਸਾਰੀ ਜ਼ਿੰਦਗੀ ਤੁਸੀਂ ਸੁਣੀਏ ਪਿੱਛ ਪੀਣ ਵਾਲਾ ਖੋਤਾ ਹੁੰਦਾ ਅੱਜ ਵੇਖਣ ਲੱਗਿਓ ਚਲੋ ਜੀ ਆ ਵੇ ਲੋ ਖਾਈ ਨੂੰ ਉਹ ਸੁਣਿਆ ਨਹੀਂ ਆਈਟਮ ਹੁੰਦੀ ਅਰਬੀ ਕੀ ਲਾ ਦਾ ਅਰਬੀ ਉਹਨੂੰ ਸੁੱਟੋ ਪਰੇ ਪਾਣੀ ਨੂੰ ਸਮੇਂ ਰਹੇ ਨੇ ਸੂਪ ਬਣ ਗਿਆ ਚਲੋ ਇਹਨੂੰ ਚਾ ਪੀ ਲੈ ਉਹਨਾਂ ਨੂੰ ਅੱਛਾ ਨਹੀਂ ਲੱਗਦਾ ਛੋੜ ਦੇ ਪੂਰੇ ਕਰੋ ਮੈਂ ਛੋੜ ਦੇ ਲੱਗੇਗਾ ਫਿਸ਼ਲ ਹੋ ਰਿਹਾ ਨਹੀਂ ਛੜ ਤੇ ਛੋੜ ਦਿਓ ਨਾ ਤਾਂ ਕਿ ਕਲਫ ਲੱਗ ਜਾ ਵਾਹ ਵਾਹ ਹਾਂ ਜੀ ਚਲੋ ਜੀ ਮੈਂ ਫੇਰ ਧੋਵਾਂਗਾ ਮੂੰਹ ਫੇਰ ਧੋਵਾਂਗਾ ਕਾ ਸਾਹਿਬ ਤੁਹਾਨੂੰ ਪਤਾ ਹੈ ਪੂਰੇ ਆਪਣੇ ਜਿੰਨੇ ਕਲਾਕਾਰ ਨੇ ਥੀਏਟਰ ਦੇ ਟੀਵੀ ਦੇ ਫਿਲਮ ਦੇ ਜਿੰਨੇ ਲੋਕ ਮਿਲਦੇ ਨੇ ਸਾਨੂੰ ਧੋ ਸੱਜੇ ਖੱਬੇ ਹਾਂ ਜੀ ਸਾਰੇ ਹੀ ਉਹ ਬਗੈਰ ਤੁਹਾਡੇ ਕਿਉਂ ਸਾਨੂੰ ਕਹਿ ਉਹੀ ਗੱਲ ਹੈ ਉਹ ਕਹਿ ਰਹੇ ਹੁੰਦੇ ਨੇ ਜੀ ਜ਼ਫਰੀ ਸਾਹਿਬ ਨੂੰ ਕਹੋ ਮੈਂ ਆਣਾ ਇਫਤਾਰੀ ਤੇ ਕੋਈ ਕਹਿੰਦਾ ਜੀ ਅੱਜ ਰੋਜ਼ੇ ਤੇ ਹੁਣ ਸ਼ੁਰੂ ਹੋ ਗਿਆ ਕੋਈ ਕਹਿੰਦਾ ਜੀ ਵੈਸੇ ਮੈਨੂੰ ਬੁਲਾਣ ਦੇ ਡਿਨਰ ਤੇ ਆਣਾ ਨਹੀਂ ਜੀ ਸੱਚੀ ਮੁੱਚੀ ਬੜੇ ਫਨਕਾਰਾਂ ਨੂੰ ਇਹ ਹੈਗਾ ਕਿ ਜ਼ਾਹਿਰ ਹੈ ਸਾਰੀ ਹਾਂਡੀ ਤੇ ਅਸੀਂ ਪੱਕਦੀ ਬਹਾਉਨੇ ਆ ਅੱਛਾ ਜੀ ਤੁਸੀਂ ਆਪ ਜ਼ਿਆਦਾ ਸ਼ੌਕ ਨਾਲ ਕੀ ਖਾਂਦੇ ਸਿਰ ਨਹੀਂ ਅਗਲਾ ਦਾ ਦਿਮਾਗ ਗਾਂ ਦਾ ਕਿ ਬੱਕਰੇ ਦਾ ਨਹੀਂ ਨਹੀਂ ਮੈਂ ਨਾ ਮਟਨ ਖਾਣਾ ਜੀ ਮੈਂ ਮਟਨ ਤੇ ਸੁੱਟਦੇ ਨਹੀਂ ਲੋਕੀ अरबी जरा फ्राई कर लांगे क्या बात मैं कहना अरबी इधर चेक करो सुभान अल्लाह मैं सुभान अल्लाह जी ਮੈਨੂੰ ਤੇ ਨਹੀਂ ਆਣੀ ਖੁਸ਼ਬੂ ਮੇਰੇ ਕੋਲ ਤੇ ਚਿੱਟਾ ਸਾਹਿਬ ਖੜੇ ਨੇ ਅੱਛਾ ਥੋੜਾ ਮੈਂ ਮਾਮੇ ਦੀ ਮੇਰੇ ਤੇ ਭਾਈ ਯਾਰ ਸੁਭਾਨ ਅੱਲਾ ਮਾਮੇ ਦੀ ਮੇਰੇ ਤੁਸੀਂ ਕੁਝ ਰੱਖਣਾ ਹੈ ਮੈਂ ਰੱਖਣ ਲੱਗਾ ਜੀ ਇਹਨੂੰ ਬੋਇਲ ਬਰਾਊਨ ਉਹਨਾਂ ਨੂੰ ਪ੍ਰੋਬਲਮ ਨਹੀਂ ਇਹਨੂੰ ਬੋਇਲ ਕਰਨਾ ਹਾਂਜੀ ਕਿਉਂ ਚਾਵਲਾਂ 'ਚ ਪਾਣੀ ਚਾਵਲਾਂ 'ਚ ਤੇ ਇਹ ਤੇ ਕੱਚੀਆਂ ਨਹੀਂ ਪਾਈ ਦੀ ਚਾਵਲਾਂ ਦੇ ਵਿੱਚ ਇਹਨੂੰ ਉਬਲ ਜਾਣਾ
ਚੌਲਾਂ ਦੇ ਮਾਮਲੇ 'ਚ ਮੈਂ ਮਾਮੇ ਦੀ ਗੱਲ 'ਚ ਨਹੀਂ ਬੋਲਦਾ ਅੱਛਾ ਜੀ ਹਾਂ ਚੌਲ ਤੈਨੂੰ ਪਰਫੈਕਟ ਦੇਏਗਾ ਜੋ ਅਸੀਂ ਕਵਾਂਗੇ ਮਾਫੀ ਨਾਲ ਕੀ ਯਾਨੀ ਕਿ ਤੁਸੀਂ ਦੇਖਿਆ ਕਿ ਬਈ ਇਸ ਚੀਜ਼ ਦੀ ਕਮੀ ਸੀ ਮੇਰੇ 'ਚ ਤੇ ਇਹ ਖਾਨ ਸਾਹਿਬ ਦੇ ਕੋਲ ਆਇਆ ਤੇ ਇਹ ਚੀਜ਼ ਪੂਰ ਹੋ ਗਈ 99 ਕਮੀਆਂ ਹਨ ਜਿਹੜੀਆਂ ਪੂਰ ਹੋ ਗਈਆਂ ਵਾਹ ਲਾਏ ਨੇ ਆਪਣੇ ਪਿਆਜ਼ ਦੇ ਇਹ ਫੜਿਆ ਵੀ ਇਸ ਤਰ੍ਹਾਂ ਦਾ ਮਜ਼ਾ ਗੋਭੀ ਬਸ ਬਾਹਰੋਂ ਲਿਆ ਉਹ ਵੀ ਇੱਕ ਦੋ ਵਾਰੀ ਅਗਲੀ ਵਾਰੀ ਮੈਨੂੰ ਲੱਗਦਾ ਇਹਨਾਂ ਨੇ ਉਹ ਵੀ ਲਾ ਲੈਣੀ ਆਪਣੀ ਨਹੀਂ ਬੰਦ ਗੋਭੀ ਤੇ ਲੱਗੀ ਹੈ ਸਾਡੀ ਆਪਣੀ ਅੱਛਾ ਜੀ ਬੰਦ ਗੋਭੀ ਉਹ ਤਾਂ ਦਿਖਾਓ ਹਾਂ ਜੀ ਕਿੱਥੇ ਕਹਿੰਦੇ ਚਾਹੁੰਦੇ ਨਾ ਤੇਰਾ ਥੋੜਾ ਉਹ ਦੇਖੋ ਫੁੱਲ ਨਜ਼ਰ ਆ ਰਿਹਾ ਜੀ ਇਹ ਪਹਿਲਾਂ ਹੀ ਇਹ ਬੰਦ ਗੋਭੀ ਤੇ ਬੰਦ ਗੋਭੀ ਦੇ ਸਲੀਮ ਵਾਲ ਬੇਲਣ ਲਾ ਕੇ ਦਿੱਤੀ ਸੀ ਉਹ ਘਰ ਲੈ ਕੇ ਗਏ ਨੇ ਜਾਂ ਰੈਸ਼ ਕਰ ਲਈ ਉਹਨਾਂ ਨੇ ਨਿੰਬੂ ਨਚੋੜਨਾ ਤੇ ਅਰਬੀ ਇੰਜ ਫੇਣੀ ਹੈ ਕਿੰਨੀ ਦੇਰ ਲੱਗੇਗੀ ਰੋਜ਼ੇ ਨੂੰ ਇਹ ਸੂਰਜ ਤੇ ਡਿਪੈਂਡ ਕਰਦਾ ਜਦੋਂ ਉਹਨੇ ਥੱਲੇ ਆਉਣਾ ਸੀ ਰੈਡੀ ਹੋ ਜਾਏ ਮਾਸ਼ਾਅੱਲਾ ਠੰਡਾ ਕਰਕੇ ਪੀ ਲੈ ਤੁਹਾਨੂੰ ਵੀ ਆਉਂਦਾ ਖਾਨ ਸਾਹਿਬ ਹਾਂਜੀ ਮੈਂ ਜ਼ਫਰੀ ਖਾਨ ਸਾਹਿਬ ਦਾ ਭਾਈ ਹਾਂ ਤੇ ਜੇ ਉਹਨਾਂ ਨੂੰ ਸ਼ੌਕ ਹੈ ਤੇ ਫਿਰ ਮੈਨੂੰ ਵੀ ਬੜਾ ਫਰਾਈ ਜੀ ਹੋ ਗਈ ਹੈ ਠੀਕ ਹੈ ਇਹਨੂੰ ਜ਼ਰਾ ਕੱਢ ਲਈਏ ਕਿਉਂਕਿ ਉਹ ਚਮਚਾ ਵੱਜ ਕੇ ਨਾ ਟੁੱਟ ਰਹੀ ਹੈ ਨਹੀਂ ਬਾਕੀ ਨਾਲ ਪੱਕੇਗੀ ਨਾ ਉਹਦੇ ਕਿਤੇ ਚਿਕਨ ਚੁਕਨ ਦੇ ਜਦੋਂ ਮਸਾਲੇ ਪੈਣਗੇ ਹਾਂਜੀ ਹਾਂਜੀ ਕੱਢ ਲਓ ਤੇ ਜੀ ਅਰਬੀ ਨਿਕਲ ਰਹੀ ਸਾਡੀ ਤਰ੍ਹਾਂ ਚੰਗੀ ਤਰ੍ਹਾਂ ਛਾਂਡ ਕੇ ਓਏ ਸਾਨੂੰ ਕਿਉਂ ਨਹੀਂ ਲੈ ਕੇ ਗਿਆ ਮੈਨੂੰ ਫੋਨ ਆਣੇ ਨੇ ਸਾਨੂੰ ਲੈ ਜਾ ਹਾਂ ਮੈਂ ਕਹਿੰਦਾ ਜਿਹੜਾ ਵੀਡੀਓ ਵੇਖਦਾ ਉਹ ਕਹਿੰਦਾ ਜੀ ਸਾਨੂੰ ਤੇ ਕਿਸੇ ਤਰੀਕੇ ਉੱਤੇ ਰੋਟੀ ਖਵਾਓ ਕੋਈ ਕਹਿੰਦਾ ਨਾਲੇ ਚੱਲੀਏ ਜ਼ਰਾ ਬਿਲੌਂਗਮੈਂਟ ਵਿੱਚ ਕਹਿੰਦੇ ਨੇ ਨਾ ਲੈ ਜਾ ਪਾਸ ਸਭ ਤੋਂ ਪਹਿਲਾਂ ਕਿ ਉੱਥੇ ਜਾਣਾ ਇੰਜੀ ਹੈ ਜਿਵੇਂ ਸਕਾਟਲੈਂਡ ਜਾਣਾ ਹਾਂ ਆ ਦੇਖੋ ਇਹ ਹਲੇ ਨਾ ਨਹੀਂ ਮੈਂ ਹੋਰ ਚੀਜ਼ ਬਣਾ ਲੈਂਦਾ ਉਹਨਾਂ ਦੀ ਆਪਣੀ ਰੈਟਾ ਨੂੰ ਕਰ ਲਓ ਜ਼ਰਾ ਸਾਜੀ ਦੇ ਕਹਿਣ ਤੇ ਇਹ ਪਹਿਲੇ ਥੋੜੇ ਬਰਾਊਨ ਹੋਣਗੇ ਫਿਰ ਪਾਉਣਗੇ ਪਰ ਨਹੀਂ ਮੈਂ ਬਰਾਊਨ ਵਾਲੇ ਚੱਕਰ 'ਚ ਨਹੀਂ ਨਹਾਉਂਦਾ ਉਹਨਾਂ ਦਾ ਆਪਣਾ ਇੱਕ ਰੈਸਿਪੀ ਦਾ ਸਟਾਈਲ ਹੈ ਮੈਂ ਨਾ ਮੀਟ ਜਿਹੜਾ ਉਹ ਕੱਚੇ ਮਸਾਲੇ 'ਚ ਹੀ ਸਾਰਾ ਭੁੰਨਣਾ ਹੁੰਦਾ ਹਾਏ ਹਾਏ ਜਿਵੇਂ ਘਰਾਂ 'ਚ ਨਹੀਂ ਹੁੰਦਾ ਕਿ ਉਹ ਸਾਰਾ ਮਸਾਲਾ ਬਣਾ ਕੇ ਤਰੀ ਸ਼ਰੀ ਰੈਡੀ ਕਰਕੇ ਪਿਆਜ਼ ਬਣਾ ਕੇ ਤੇ ਜਦੋਂ ਹਲਕਾ ਜਿਹਾ ਪਾਣੀ ਲਾ ਕੇ ਪੂਰੀ ਤਰੀ ਸ਼ਰੀ ਬਣ ਜਾਂਦੀ ਹੈ ਫਿਰ ਗੋਸ਼ ਚਿਕਨ ਜਾਂ ਸਬਜ਼ੀ ਨਹੀਂ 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 ਮੈਂ ਕੱਚੇ ਮਸਾਲੇ 'ਚ ਹੀ ਸਾਰਾ ਕੁਛ ਪਕਾਉਣਾ ਹੁੰਦਾ ਅੱਛਾ ਖਾਨ ਜੀ ਅੱਛਾ ਖਾਨ ਜੀ ਲੋਕੀ ਨਾ ਬੜੇ ਜਾਨੀ ਕਿ ਉਹ ਕੋਰਸ ਕਰਦੇ ਨੇ ਇਹ ਯਾਨੀ ਕਿ ਤੁਹਾਨੂੰ ਕੋਈ ਸ਼ੌਕ ਪਿਆ ਹੈ ਜਾਂ ਤੁਹਾਨੂੰ ਆਉਂਦਾ ਹੈ ਜਾਂ ਸਿੱਖਿਆ ਜਾਂ ਕੀ ਮਤਲਬ ਇਹਦਾ ਕੀ ਪਰਪਸ ਕੋਰਸ ਦੀ ਚਿੱਟਾ ਜੀ ਗੱਲ ਹੀ ਨਹੀਂ ਹੈਗੀ ਇਹ ਜਿਵੇਂ ਹੁਣ ਉਹਨੇ ਕਿਹਾ ਨਾ ਕਿ ਬਈ ਉਹ ਇੰਜ ਤਰੀ ਤੇ ਅਰਬੀ ਤੇ ਉੱਤੇ ਥੋੜਾ ਜਿਹਾ ਨਿੰਬੂ ਨਚੋੜ ਕੇ ਤੇ ਇੰਜ ਕਰਕੇ ਇੰਜ ਉਹ ਜਿਹੜਾ ਜਿਹਨੂੰ ਖਾਣ ਦਾ ਸ਼ੌਕ ਹੈ ਨਾ ਉਹਨੂੰ ਪਕਾਉਣਾ ਜ਼ਰੂਰ ਆਉਂਦਾ ਹੁੰਦਾ ਕੀ ਵਾਹ ਵਾਹ ਲੋਕੀ ਅਕਸਰ ਦੇਖਦੇ ਨੇ ਤੁਹਾਨੂੰ ਯੂਟਿਊਬ ਚੈਨਲ ਤੇ ਯਾਰ ਖਾਨ ਜੀ ਨੇ ਇਹ ਰੂਪ ਤੁਹਾਡਾ ਵੇਖਿਆ ਹੀ ਨੀ ਸੀ ਕਦੇ ਸਟੇਜ ਤੇ ਤੁਸੀਂ ਵੈਰੀਏਸ਼ਨਾਂ ਤੇ ਬੜਾ ਦਿੰਦੇ ਹੋ ਜਿਹੜਾ ਕਰਦੇ ਹੁੰਦੇ ਇੱਧਰ ਮੇਰੇ ਵੱਲ ਤੇ ਦੇਖੋ ਖਾਨ ਜੀ ਇਹ ਜਿਹੜਾ ਇੰਜ ਕਰਦੇ ਹੁੰਦੇ ਸ਼ੁਰੂ ਤੋਂ ਸ਼ੌਕ ਸੀ ਇਹ ਮਤਲਬ ਅਸੀਂ ਹਾਂਡੀ ਬੜੀ ਦੇਰ ਤੋਂ ਬਣਾ ਰਹੇ ਹਾਂ ਬੜੀ ਦੇਰ ਤੋਂ ਵਾਕਈ ਮਤਲਬ ਘਰ ਵੀ ਤੁਸੀਂ ਯਕੀਨ ਕਰੋਗੇ ਅਸੀਂ ਬਿਮਾਰੀ ਦੁਨੀਆਂ ਤੇ ਰੱਬੇ ਕਾਬਾ ਕਦੀ ਨਾ ਭੇਜੇ ਇਹ ਜਿਹੜਾ ਕੋਰੋਨਾ ਆਇਆ ਸੀ ਇਹ ਕਰੋਨਾ ਦੇ 1.5-2 ਸਾਲ ਮੈਂ ਘਰ ਰਾਤ ਦੇ 3 ਵਜੇ ਵੀ ਪਤਾ ਲੱਗੇ ਦਾਲ ਚੌਲ ਬਣਾ ਰਿਹਾ ਵਾਂ ਸੁਭਾਨ ਅੱਲਾਹ ਅਦਰਕ ਬਾਕੀ ਯਾਰ ਰੋਜ਼ਿਆਂ ਤੋਂ ਇਲਾਵਾ ਬੁਲਾਣਾ ਸੀ ਸਾਨੂੰ ਤੁਸੀਂ ਬੰਦਾ ਇਹੋ ਜਿਹੀਆਂ ਆਈਟਮਾਂ ਵੇਖ ਕੇ ਨਾਲ ਨਹੀਂ ਮੈਂ ਖਾ ਰਿਹਾ ਗਾਜਰ ਖਾ ਲਈ ਤੁਸੀਂ ਰੋਜ਼ੇ ਜ ਬੁਲਾ ਕੇ ਸਾਡੇ ਨਹੀਂ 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 ਇਹ ਤੁਹਾਨੂੰ ਉਹ ਮਜ਼ਾ ਆਏਗਾ ਸਾਰੇ ਰੋਜ਼ਾ ਹੈ ਹੀ ਕਿ ਨਹੀਂ ਹੈ ਕਿਹੜੀ ਮਰਚ ਦਾ ਨਾਂ ਲਿਆ ਜੀ ਤੂੜਾ ਅੱਛਾ ਸਾਡੇ ਚੰਗ ਚ ਕਹਿੰਦੇ ਨੇ ਤੜਾ
सुके दाने लैके आ मैं दुकाना ते लभ रहा अपने हसबे लायका डेढ़ तो दो चमच जेड़ी मिर्च भी पाई है डेढ़ तो दो चमच हल्दी दोस्तों जरा एक बारी कलर देखो हले सिर्फ मसाला बिच आ रहा अच्छा वो सुके दाने की गल तो सुन लो हाँ जी हाँ जी ना सुके मैं कह रहा जी सुके दाने दे दो मैंने कोई दे ही ना बाद च पता लग गया सूखा धनिया खाओ मैं हूँ अम्मी कह अम्मी हूँ सूखा धनिया होता है बजा दबाओ सूखे दाने सूखा धनिया मैं ऐसे मसाले ना चलूंगा आज मैं देखना मदारी वो बेच कलवंजी पा रहे ने वे किड्डे जालम ने यार खान साहब तो उसके प्रॉपर मेरी फैमिली देखेगी आगे करना जरा ए वेलो ਤੁਸੀਂ ਆਂਡੀਆਂ ਬਣਾਉਂਦੇ ਹੋ ਤੇ ਇਧਰ ਖਾਨ ਸਾਹਿਬ ਦੀ ਵੀ ਦੇਖੋ ਭਾਈ ਜਾਨ ਤਾਂ ਕੋ ਤਸਰਾ ਕੀ ਆਂਦੀ ਹੈ ਕਹਿਣਾ ਮੈਨੂੰ ਆਂਦੀ ਹੈ ਥੋੜੀ ਥੋੜੀ ਦਨ ਜੰਗਾ ਲਿਆ ਆਂਦੀ ਹੈ ਨਾ ਸਾਡੇ ਇਹ ਦਰਸਲ ਨਾ ਮੁਖਤਲਿਫ ਐਕਸੈਂਟ ਹੈਗੇ ਨੇ ਸਰ ਮੈਨੂੰ ਪਤਾ ਹੈ ਇੱਕ ਸ਼ਾਖ ਹੋਈ ਹੈ ਮੈਂ ਦੱਸਦਾ ਯਾਨੀ ਤੁਸੀਂ ਇੰਜ ਸਮਝੋ ਕਿ ਜਿਹੜਾ ਹੈ ਨਾ ਵਲ ਵਲ ਕੀ ਕਰੇਂਦਾ ਪਿਆ ਹੈ ਇਹ ਝਾਂਗਾ ਕੀ ਹੋ ਜਾਂਦਾ ਮੋੜ ਕੀ ਹੋ ਰਿਹਾ ਹੈ ਗੱਲ ਸਮਝ ਰਹੇ टमाटर ले ले मेरे हाथ चलो जी मामा जी जालम पाए गए खुदा दी कसम है माशाल्लाह उबल गई है हां जी ना दो एक टमाटर सुखने ये बात आई ताड़े जिन्ने भी ताड़े दोस्त ने जेड़े ताड़े अमरिंदर गिल साहब ते सारे ओ की ताड़े जेड़े होए ने जिन्ना मैं आज मैक्सिको चलिए ओ किन्नी देर इधर देखो तो सही मी भाई सुभान अल्लाह ओथे तंग तंग याद कर रहे हो ये अपार्टमेंट दिता पूरा किचन शिचन हर चीज सी कच्चा मसाला सी ना शाजी कह रहे थे ए हुण सारा हां जी ना हां जी मेहमान नु नाल भी दंदे हो के लै तू नाल कट कट नहीं मामा मामा ला ले हुण गोभी गोभी उबल गई है चौला च नहीं है ता साथ साथ रहना मुड़ के जणा वाले मैं ड्रामा करे ते दी भूख लगी ते मैं जिना ऐ बिजी में पाप है नहीं मैं बोटी खानी मैं परे कितो पाप बजी मेरे मुंह अच्छा दूसरी पता की गल है रोटी आला सालन होर हुंदा चावलां आला सालन होर हुंदा ये बात समझ गए मकसद ਇੰਨਾ ਪਤਾ ਹੋਣਾ ਬੜੀ ਗੱਲ ਹੈ ਨਹੀਂ ਮੈਂ ਕਹਿ ਰਿਹਾ ਤੁਹਾਡੇ ਵਰਗੇ ਬੰਦੇ ਨੂੰ ਜਾਂ ਮੈਨੂੰ ਸਿਰ ਖਾਨ ਦਾ ਹੀ ਪਤਾ ਆ ਸ਼ੁਕਰ ਅਲਹਮਦੁਲਿਲਾ ਲੇਕਿਨ ਹਲਕਾ ਹਲਕਾ ਪਕਾਈਦਾ ਵੀ ਯਾਰ ਇੱਕ ਮਿੰਟ ਠਹਿਰ ਜਾ ਚਲੋ ਤੁਸੀਂ ਮਾਸ਼ਾਅੱਲਾ ਸਮਝਦਾਰ ਹੋ ਪੜੇ ਲਿਖੇ ਹੋ ਬਾਲ ਬੱਚੇਦਾਰ ਹੋ ਸ਼ਾਹ ਜੀ ਅੱਗੇ ਆਓ ਜਰਾ ਸੁਭਾਨ ਇਹ ਜਰਾ ਦਿਖਾਓ ਫਿਰ ਉਤੋਂ ਕਲਰ ਮੇਰੇ ਭੈਣਾ ਭਰਾਵਾਂ ਇਹ ਦੇਖੋ ਜਿਹੜੀਆਂ ਵੀ ਭੈਣਾਂ ਤੇ ਭਰਾ ਵੇਖ ਰਹੇ ਹੋ ਨਾ ਬਸ ਰੋਟੀਆਂ ਮੰਗਾ ਲਓ ਹੋਰ ਕਿੰਜ ਦਾ ਸ਼ੈਫ ਹੋਵੇ ਕਿ ਤੁਹਾਨੂੰ ਕੱਚਾ ਲੱਗ ਰਿਹਾ ਪੱਕਿਆ ਹਾਏ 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 ਐਸਾ ਹੀ ਬਣਾਓ ਆਪੇ ਪਕਾਓ थोड़ा जाए भुनो भुनो
ਐਸੀ ਆਂਡੇ ਪੱਕਾ ਵਿੱਚ ਹੋ ਰਹੇ ਰੁੱਸੇ ਹੀ ਮਨੀ ਬਣ ਜਾਣ ਗੱਲ ਹੈ ਸੁਭਾਨ ਹੋਲੀ ਤੂੰ ਜਰਾ ਨਾਲ ਜਾ ਤੇ ਸ਼ਾਹ ਜੀ ਵੀ ਨਾਲ ਤੇ ਜਾਓ ਧਣੀਆਂ हांडी दी शकल वखाओ इधर धो सुभान ये देख शाह जी ए मैं ना नीम कर लिया जो दोबारा गर्म होगा ना उदो फिर उदो रेडी हो जाएगा धनिया तुनिया पा के रख लगे पाकिस्तान मरकज तो गल कर लेने मरकज इंडिया पाकिस्तान जिथे पंजाबी जुबान बोली जानी इंग्लैंड बहुत ज्यादा पंजाबी हो गई है कैनेडा तो टोटली अगर फर्ज करो तुसी सरकारी किसी ऑफिस च काम जांदे हो तो उत्थे अगर दो गोरे ने तो एक विच सिख जरूर बैठा है तुसी पढ़े लिखे बंदे हो ठीक है एरोप्लेन जदों शहर दे विच लंघदा है वो पुछदा है कि भी तुहानू की लगा है साडा सफर कैसा लगा या जो भी है जिस तरह भी है ठीक है जी कैनेडा वाहद टोरंटो एक ऐसा कैनेडा मुल्क है जिथे जो जहाज उतरता तो इंग्लिश पुछती भी सामने जहाज का माहौल कैसा लगा फलाना की लगा ठीक है ना तो उस तो बाद टक करके आ जाएगा कि भाजी वधिया जहाज दे विच तो समझ लो कैनेडा च केड़ी लैंग्वेज सेकंड ही है रेडी है नमाज पढ़ रहे मैं इधरों की लंघ रहा मैं फ्रेम बनावा चलो आओ हूँ असि हांडी वेखीए हाँ मामा हांडी का की बने उस्ताद जी नमाज पढ़न गए से आ रहे जी नमाज पढ़न गए ने ते माशाल्लाह हांडी उस्ताद जी तैयार कर गए ने को दो चार मिनट की कसर रही इफ्तारी तो बाद होएगी अस्सलामुअलैकुम भैन ते भरा उस्ताद जी हांडी तैयार हो गया ए ना तकरीबन असि हुण इहनू हाय हाय वे ए वेखो मलाई जमी ए वेखो ए मलाई जमन का मतलब है कि अरबी अपना काम वहा गई जी ठीक है जी ए हुण जदों असी अफतारी तो बाद सारे नमाज नमूज पढ़ने तो बाद ही खाना खाई हाँ जी हाँ जी जो दोबारा गर्म करोगे ना मामा जी गैस कबड्डी उस्ताद जी हम मेरी सलाह पता की है ये कढ़ाई चो असी कढ लईए किस कढेगा ये पतीले कढ़ने खुले गैस हाँ खुले च कढ़ लै फिर कढ़ लै जी पकौड़े बनाने असल च बस जान ही नहीं होया नहीं तो देश की लै आनी सी नहीं शक्ल तो वेखो वेख तो यार अरबी गोश यार की गल कर रहे हैं शाह चलो बिस्मिल्ला करके सुटो विच बिस्मिल्ला रहमान
ਕੰਮ ਕਰ ਲਾਂਗਾ ਸ਼ਾਜੀ ਜੀ ਹੋ ਗਿਆ ਤੇ ਕਰੋ ਜੀ ਨਮਾਜ਼ ਪੜਨ ਤੋਂ ਬਾਅਦ ਇੰਜ ਹੀ ਲੱਗਦਾ ਕਿ ਰੋਜ਼ਾ ਹੋਰ 5-6 ਘੰਟੇ ਲੰਮਾ ਵੀ ਹੋਵੇ ਤਾਂ ਕੋਈ ਆਏ ਹਾਏ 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 ਹਨਾ ਵਾਹ ਸਕੂਨ ਮਿਲ ਜਾਂਦਾ ਸਕੂਨ ਮਿਲ ਜਾਂਦਾ ਨਮਾਜ਼ ਪੜ ਕੇ ਸ਼ਾਜੀ ਜੀ ਅੱਜ ਮੇਰੀ ਇਹ ਰੈਸਿਪੀ ਚੱਲ ਗਈ ਮਤਲਬ ਸੁਪਰ ਹਿੱਟ ਹੋਣੀ ਜੀ ਕਿਹੜੀ ਐ ਨਹੀਂ ਸੁਪਰ ਹਿੱਟ ਤੇ ਨਹੀਂ ਨਹੀਂ ਮੈਂ ਜੂਸ ਕਰ ਲਵਾਂਗਾ ਨਵਾਂ ਕੁਝ ਬਣਾਉਣ ਲੱਗੀ ਇਹ ਕੋ ਲੱਗਦਾ ਨਵੀਂ ਚੀਜ਼ ਬਣਨ ਲੱਗੀ ਕਿ ਨਹੀਂ ਉਹ ਮੈਂ ਥੋੜਾ ਜਿਹਾ ਬੇਸਨ ਹੈਗਾ ਹਾਂਜੀ ਹਾਂਜੀ ਉਸਤਾਦ ਜੀ ਥੋੜਾ ਬੇਸਨ ਬਣਾ ਕੇ ਦਿਓ ਮੈਨੂੰ ਹਾਂਜੀ ਇਹ ਜਿਹੜਾ ਹੈਗਾ ਇਹਦਾ ਕੀ ਪਰਪਸ ਹੈਗਾ ਪਿੱਛੇ ਇਹ ਇਹਦੇ ਚ ਕੀ ਹੈ ਇਹ ਜਾਨਵਰਾਂ ਨੇ ਸਾਰੇ ਬੱਕਰੀਆਂ ਇਹ ਸਾਰੇ ਜਾਨਵਰ ਨੇ ਬੱਕਰੀਆਂ ये देखें आप समझते हैं कि ये ब्यूटी ऐसे आ जाती नो हाँ ये देखो मैं की रखा ये किसी का चुको तो परस चुना हाँ तो मुतलका ही नहीं ना गैट पे है ना यार जिस तरह हम फसा मिसाल के तौर पर कोई कवे जी नसवार बंद हो गई तो सानू की अभी तो खाते ही नहीं साड़ी मुतलका ने ए तुहाडा मुतलका नहीं तुसी चुके ही बैंगन वाले पकौड़े छोटी छोटी सुभान अल्लाह की इन्हें बिच होने जाना इन्हें क्रिस्पी हो जाना ਟਾਈਮ ਮੁਰਸ਼ਦ ਨਹੀਂ ਪਟਵਾਰੀ ਚ ਸਵਾ 5 ਟਾਈਮ ਕਿਉਂ ਹੈ ਨਾ ਸਵਾ 5 ਹੋ ਗਏ ਸਵਾ ਖਾਰ ਰੱਖੇ ਸਵਾ 5 ਤੇ ਸਵਾ 6 1 ਘੰਟਾ ਰਹਿ ਗਿਆ ਉਸ ਤੋਂ ਬਾਅਦ ਮੈਂ ਖਾਸਾ ਅਰਬੀ ਗੋਸ਼ਤ ਅੱਲਾ ਇਹਨਾਂ ਖਾਸੇ ਨਾ ਅਸੀਂ ਵੀ ਦੇ ਨਾਲ ਹੀ ਆਣਾ ਉਹ ਗੋਸ਼ਤ ਖਾਵਾਂਗੇ ਨਹੀਂ ਨਹੀਂ ਉਸਤਾਦ ਜੀ ਉਸਤਾਦ ਜੀ ਹਾਂਜੀ ਆ ਭਾਈ ਹੋਰੀ ਆਏ ਹੋਏ ਨੇ ਇਹਨਾਂ ਕੋਲ ਪੂਦਣਾ ਕਾਣੀ ਪਟਾਣਾ ਉਹ ਪੂਦਣਾ ਪੁੱਟ ਕੇ ਲਿਆ ਇਹੋ ਜੇ ਪਤਾ इंग्लिश में रात को मैंने यूट्यूब खोली बहुत मजा आ रहा है जाहू खान साहब जैसे ही आए हैं फॉर्म हाउस से तो ड्यूटी ये पूतना कटना है मोटे मोटे पीस कटो बैठ जाओ जी ये वैसे हाथ नाल ही तोड़ लीदा लेकिन नहीं मैं तुसी फनकार हो तो इसलिए तन्नो जड़ा ना सीजर देती है वाह ये हुन इथे कट के रखी है ना यार क्या बात है यार है कि शाह जी केड़ी केड़ी आइटम लाई हुई है खाने की खुदा दी कसम है ये ना ਜਿਵੇਂ ਤੁਸੀਂ ਸਾਰੇ ਦੋਸਤ ਦੇਖ ਰਹੇ ਹੋ ਨਾ ਮੈਂ ਤੁਹਾਨੂੰ ਗੱਲ ਦੱਸਾਂ ਇਹ ਖਾਨ ਸਾਹਿਬ ਡਰਾਮੇ ਤੋਂ ਯਾਰ ਮੇਰੇ ਵਾਲ ਕੈਮਰਾ ਕਰੋ ਤੁਹਾਡੇ ਵਾਲ ਆ ਰਿਹਾ ਜੀ ਮੈਂ ਦਿਖਾ ਰਿਹਾ ਪੈਲੀ ਹੈਲੋ ਉਹ ਨਾ ਇਹ ਖਾਨ ਸਾਹਿਬ ਸ਼ੁਰੂ ਤੋਂ ਹੀ ਯਾਨੀ ਕਿ ਅਸੀਂ ਬੜਾ ਅਰਸਾ ਖਾਨ ਜੀ ਦੇ ਨਾਲ ਰਹੇ ਹਾਂ ਕੰਮ ਕੀਤਾ ਤੁਸੀਂ ਡਰਾਮੇ ਦੇਖੇ ਹੋ ਇਹ ਸ਼ੁਰੂ ਤੋਂ ਹੀ ਬੜੇ ਕਰੇਜ਼ੀ ਨੇ ਜਿਹੜੀ ਸ਼ਹਿ ਦੇ ਮਗਰ ਪੈ ਜਾਣਾ ਇਹ ਕਹਿੰਦੇ ਨੇ ਜਾਂ ਉਹ ਨਹੀਂ ਤੇ ਜਾਂ ਫਿਰ ਜ਼ਫਰੀ ਖਾਨ ਨੇ ਇਹ ਐਸੇ ਨੇ ਤੇ ਇਹ ਵੇਖੋ ਇਹ ਉਹਨਾਂ ਨੇ ਮੈਨੂੰ ਕਹਿੰਦੇ ਹੁੰਦੇ ਸਨ ਸਟੇਜ ਤੇ ਕਿ ਬੇਟਾ ਇੰਜ ਮੈਂ ਕਰਾਂਗਾ ਤੂੰ ਵੇਖੇਂਗਾ ਫਾਰਮ ਹਾਊਸ ਵਿੱਚ ਧਨੀਆ ਲੱਗਾ ਹੋਏਗਾ ਵਿੱਚ ਇਹ ਉਹ ਤੇ ਉਹਨਾਂ ਨੇ ਸਾਰਾ ਹੀ ਪ੍ਰੈਕਟੀਕਲ ਕਰ ਲਿਆ ਤੁਹਾਡੇ ਸਾਹਮਣੇ ਹੁਣ ਇੰਨਾ ਕੁ ਕੱਟ ਲੋ ਕਿ ਜਿਹੜਾ ਨਾ ਬੜਾ ਹੈ ਨਾ ਚਟਨੀ ਬਣਾਈਏ ਨਹੀਂ ਥੋੜਾ ਹੋਰ ਘਟੋ 8-10 ਸਟਿਕਾਂ ਵਾਹ ਜੀ ਵਾਹ ਅੱਛਾ ਭੈਣ ਦੇ ਭਰਾਓ ਅੱਜ ਮੈਂ ਪਹਿਲੀ ਵਾਰੀ ਇੰਜ ਇਹ ਵੇਖੋ ਗੋਲ ਗੋਲ ਪਿਆਜ਼ ਕੱਟ ਕੇ ਤੇ ਇਹ ਬਣਾਏ ਜੇ ਤੇ ਇਹ ਦੇਖੋ ਮਾਸ਼ਾਅੱਲਾ ਕਿੱਡੇ ਪਿਆਰੇ ਛੱਲੇ ਬਣੇ ਜੇ ਪਕੌੜੇ ਇਹਨੂੰ ਸਿਰਫ ਕੱਲਾ ਪਿਆਜ਼ ਦਾ ਪਕੌੜਾ ਇਹ ਹਰੀਆਂ ਮਿਰਚਾਂ ਇਹ ਦੇਖੋ ਮੈਂ ਹੋਰ ਇੱਕ ਮੈਂ ਵੈਸੇ ਟਰਾਈ ਕੀਤਾ ਲੇਕਿਨ ਮਜ਼ੇਦਾਰ ਬਣ ਗਿਆ ਕ੍ਰਿਸਪੀ ਲੱਗ ਰਿਹਾ ਹਾਂ ਕ੍ਰਿਸਪੀ ਲੱਗ ਸ਼ਕਲ ਬੜੀ ਪਿਆਰੀ ਹੈ ਸ਼ਕਲ ਬੜੀ ਪਿਆਰੀ ਸ਼ਕਲ ਬੜੀ ਪਿਆਰੀ ਲੱਗ ਰਹੀ ਉਹਨਾਂ ਦੀ ਪਾਣ ਹਾਂਜੀ ਹੈਲੋ ਲੈ ਆ ਜੀ ਓਏ ਭੋਲੀ ਬਣਾ ਵੀ ਲੈਂਦੇ ਸਮੋਸੇ ਭੋਲੀ ਸਾਹਿਬ ਨੇ ਬਣਾਏ ਨੇ ਜੀ ਅੱਜ ਉਧਰ ਸਮੋਸੇ ਭੋਲੀ ਹਾਂਜੀ ਭਾਣ ਤੂੰ ਇਹਨਾਂ ਦੀ ਮਿੱਠੀ ਚਟਨੀ ਨਹੀਂ ਸੀ ਲਿਆਂਦੀ ਨਾਲ ਭਾਣ ਬਣਾ ਲੈਨੇ ਹੋ ਨਹੀਂ ਨਹੀਂ ਜਾ ਉਥੋਂ ਦਹੀਂ ਆ ਗਿਆ ਗਿਆ ਅਮਰਾਨ ਲੈ ਤੇ ਰੋਟੀਆਂ ਰੋਟੀਆਂ ਵੀ ਲੈਣ ਗਿਆ ਤੂੰ ਉਹਨੂੰ ਕਹਿ ਨਾ ਉਹਨੂੰ ਕਹਿ ਮਿੱਠੀ ਚਟਨੀ ਤੇ ਸੰਦੇ ਹਾਂਜੀ ਉਹ ਪਿੰਡਾਂ ਦੇ ਵਿੱਚ ਜਿਹੜੀਆਂ ਮਾਈਆਂ ਤੰਦੂਰ ਤੇ ਰੋਟੀਆਂ ਲਾਉਂਦੀਆਂ ਹੁੰਦੀਆਂ ਉਹ ਤੰਦੂਰ ਜਿੱਤਾ ਜੀ ਅਸੀਂ ਮੰਗਵਾਇਆ ਹੈ ਬਸ ਥੋੜਾ ਜਿਹਾ ਲੇਟ ਹੈਗਾ ਕਿਉਂਕਿ ਤੁਹਾਡੇ ਇਸ ਐਟਮੋਸਫੇਅਰ ਦੇ ਵਿੱਚ ਉਹ ਵਾਲੀ ਰੋਟੀ ਤੇ ਫਿਰ ਹੋ ਮੈਂ ਤਾਂ ਇੱਕ ਦਿਲ ਦੀ ਗੱਲ ਦੱਸਾਂ ਨਾ ਮੈਨੂੰ ਐਕਚੁਅਲੀ ਤੰਦੂਰ ਦੀ ਰੋਟੀ ਪਸੰਦ ਨਹੀਂ ਹੈਗੀ ਅੱਛਾ ਮਤਲਬ ਹਾਲਾਂਕਿ ਲੋਕਾਂ ਨੂੰ ਬਹੁਤ ਪਸੰਦ ਹੈ ਉਹ ਇਸ ਕਰਕੇ ਕਿ ਮੈਂ ਬਚਪਨ 'ਚ ਤੰਦੂਰ ਤੋਂ ਲਵਾ ਕੇ ਹੀ ਇੰਨੀਆਂ ਰੋਟੀਆਂ ਆਇਆ ਕਿ ਮੈਨੂੰ ਨਫ਼ਰਤ ਹੋ ਗਈ ਤੰਦੂਰ ਦੀ ਰੋਟੀ ਤੋਂ ਐ ਮੈਨੂੰ ਪਤਾ ਹੈ ਸਾਡੀ ਪੁਦੀਨਾ ਆ ਗਿਆ ਇਹਦੀ ਚਟਨੀ ਬਣਾਉਣੀ ਹੈ ਨਾ ਜਰਾ ਲਿਆ ਭਾਈਆ ਜੀ ਪੁਦੀਨਾ ਥੋੜਾ ਵੀ ਹੈਗਾ ਹੋਰ ਲੈ ਆਵਾਂ ਆ ਹੋਰ ਰਹਿਤੇ ਜੀ ਪਾਣੇ ਨਾਲ ਵੈਸੇ ਵੀ ਪਕੌੜੇ ਪਕੌੜੇ ਵੀ ਖਾਣੇ ਹੁੰਦੇ ਹੁਣ ਹੋਰ ਲੈ ਆ ਉਹ ਉਸ ਤੋਂ ਵੱਡੇ ਵੱਡੇ ਜਿਹਨੇ ਆਇਆ ਫੜ ਕੇ ਕੁੱਤਰੀ ਜਾ ਪੁਦੀਨਾ ਜ਼ਿਆਦਾ ਹੋਣਾ ਚਾਹੀਦਾ ਯਾਰ ਹੈ ਜੀ ਅਸੀਂ ਹਰੀਆਂ ਮਿਰਚਾਂ ਤਲ ਰਹੇ ਹਾਂ
ਸਾਜੀ ਦਾ ਇੱਕ ਜਿਹੜਾ ਮੈਂ ਕਹਿੰਦਾ ਸਮੋਸੇ ਦਾ ਜਿਹੜਾ ਮਜ਼ਾ ਲੱਗੇ ਲਿਆ ਹੈ ਹੈ ਦੇਖੋ ਵੀ बंदे जाकत बहु समोसा के पे कर होली चटनी किन्नी रह गई है चाय थोड़ी रह गई बस कुटी जा शाबाश हो गए तैयार चापड़े लोग भी मैं काम कर रहे हैं बड़ा मजा आया इतने आके यकीन करो अल्लाह जानता मैं ते ऐसे लगा जिम्मे सवात आ गए तंदुरुस्त हो जाओगे बेटा ए होने जरा रोजा खोल लें देना अच्छा चिट्टे तेरा फनी कैरियर का कितों तू आगाज किया होगा पाइन मैं ना स्कूल हैगा सी शाहनूर दे विच सन 2002 दे विच मैं फर्स्ट ईयर सा ते उथे फर्स्ट ईयर की अगे बैन है सब तो नहीं नहीं इहदा मतलब हुंदा ते 11वीं क्लास जिहनूं पंजाबी च सिंगल 11वीं च फिर मैं एफसी कॉलेज गया फॉर्मल नाइट्स कॉलेज ड्रामे सची मुची इंग्लिश बोल रहे मन चन खिंच गए भाई ज्यादा ना हला असि भी खाने महीने का टूर करके आया बाहर अमजद राणा ते आंदे छे सर ते चढ़े आई इथे ऐसी गल कीती सी ते मैं क्या बैक टू पगल हां जी कमाल कर दिता जे ते मेरी आज महीने का भी रोज है हाउस बिना रोजा खुल गया हाउस बिना मैंने शैतान ने रोजा मिस किया ना ना गर्म के प्याज खाने सिर्फ ये बड़ा बस यार थोड़ी रात की चटनी भी दी होने पर नानी यार वाह
ਸੁਭਾਨ ਅੱਲਾਹ ਜੀ दान होली अफ्तार ही कर ली अभी नमाज तो बाद खाने का ढंग जी खान साहब बहुत शुक्रिया यार जफरी खान साहब सा की साढ़े नसीब ने कि जफरी खान साहब एडे वे लैजेंड ਤੁਸੀਂ ਸਾਨੂੰ ਬੁਲਾ ਕੇ ਇਹ ਸ਼ਰਫ ਬਖਸ਼ਿਆ ਔਰ ਤੋਂ ਖਾਣੇ ਖਵਾਏ ਨਾਲ ਇੰਨਾ ਮਜ਼ਾ ਖਿਦਮਤ ਕਰ ਰਹੇ ਨੇ ਔਰ ਵੇਖੋ ਇਹਨੀ ਖਾਣੇ ਆਜ਼ਮ ਖਿਦਮਤ ਕਰ ਰਹੇ ਨੇ ਇਹਦੇ ਕਿਸ ਕਿਸਮ ਦੇ ਗੋਭੀ ਵਾਲੇ ਚੌਲ ਨੇ ਓਏ ਹੋਏ ਫਸਟ ਟਾਈਮ ਕੇ ਵੈਲਕਮ ਬੈਕ ਭੈਣੋ ਤੇ ਭਰਾਓ ਅਸੀਂ ਨਮਾਜ਼ ਪੜ ਕੇ ਜ਼ਰਾ ਅੱਧਾ ਘੰਟਾ ਰੈਸਟ ਕਰਕੇ ਥੋੜੇ ਇਫਤਾਰੀ ਥੱਲੇ ਕਰਕੇ ਕਰਕੇ ਤੇ ਹੋਰ ਜ਼ਰਾ ਅਰਬੀ ਗੋਸ਼ਤ ਨੂੰ ਜੁੜਨ ਲੱਗੇ ਓਏ ਹੋਏ ਤੇ ਅਸਾਂ ਮੈਂ ਤੇ ਬਹੁਤ ਯਾਨੀ ਕਿ ਮੇਰੀ ਅੱਖਾਂ ਭਰ ਆ ਰਹੀਆਂ ਨੇ आप कह आप लाया बहुत अच्छा जी ये है गोभी वाले चावल गोभी वाले चावल ये स्पून दीजिएगा गाइस ये स्पून का साल कह रहे हैं चमचा नहीं कह रहे स्पून का साल है वो खान साहब नहीं तेरे को समझिया भी तो वे कौन है ना बहा के स्पून दे दे हां वो की मेरे मैनवाज की थे हां जी हां जी मेरी मुबश भाई वो हमें दीजिए पंजाबी यार साडा भी लोग चम्मच पड़ाओ चम्मच दे दो बिस्मिल्लाह रहमान रहीम जी इधर करें यार सुभान अल्लाह लाइन के दिस में इजाफा बन रहा है जियो खान दोस्तों मां क्या बात है बड़ा टेस्ट है अच्छा महिला रोजा भी हो और आपने खुद बनाया जी सुभान अच्छा महिला हो रही चटाई आए आए शाही पाव जरा पाई ले यार हां जी क्या है चम्मच धो के आ गए हुन ता जी नहीं उन्हें ही खाना हुन उन्हीं ने दो पांच चम्मच नहीं खाते पत्ते पा लो ये तो दे पा लो ਇਵੇਂ ਸਵਾਲ ਨਾ ਬੰਦਾ ਤੁਸੀਂ ਕਰੋ ਯਾਰ ਗੱਲਾਂ ਬਾਤਾਂ ਮੈਂ ਜਰਾ ਰੋਟੀ ਕਰ ਮੈਂ ਤਾਂ ਹੋ ਜੀ ਨਹੀਂ ਹੁੰਦੀ ਮੱਛੀ ਕਰੀ ਜੋ मैं कह रहा चिट्टा साहब जफरी साहब ने मर्जी नाल कर रहे ने तुसी कहो ना नहीं जाना है तू दस दिन के उन्होंने कहना जाओ भी गोश्त जाओ जी गोश्त ले आओ हांडियां ले आओ ਨਹੀਂ ਜਦੋਂ ਦਾ ਹਾਂਡੀ ਉਹਨਾਂ ਸਿਸਟਮ ਕਿ ਉਹਨਾਂ ਦੇ ਰਿਜਾਈ ਦੋ ਤਿੰਨ ਦਿਨ ਗੋਸ਼ ਕੁਝ ਪਿਆ ਹੀ ਹੁੰਦਾ ਕਿਉਂਕਿ ਪਤਾ ਨਹੀਂ ਉਹਦਾ ਕੀ ਬਣਾ ਰਹੇ ਅੱਛਾ ਸੱਚੀ ਮੁੱਚੀ ਭੈਣ ਦੇ ਭਰਾਓ ਜਿੰਨੇ ਵੀ ਹੋਟਲ ਫਨਕਾਰ ਆਏ ਨੇ ਮੈਂ ਰਾਤ ਨੂੰ ਫੋਨ ਕਰਕੇ ਉਹਨਾਂ ਨੂੰ ਪੁੱਛਣਾ ਕਿ ਕੀ ਖਾਣਾ ਜੀ ਵਾਹ ਤੁਹਾਡਾ ਸੁਭਾਨ ਅੱਲਾਹ ਉਸਤਾਦ ਜੀ ਹੋਵਾਂ ਬਾਈ ਕੀ ਕਹਨੇ ਤੁਹਾਡੇ ਨਾਲ ਥੋੜਾ ਜਿਹਾ ਪੈਂਡਿੰਗ ਕੇਸ ਕਰਕੇ ਸੀ ਮੈਂ ਦੋ ਤਿੰਨ ਚੀਜ਼ਾਂ ਰੱਖੀਆਂ ਸੀ ਟੀਨ ਦੇ ਵੀ ਤੇ ਅਰਬੀ ਵੀ ਲੇਕਿਨ ਅਰਬੀ ਗੋਸ਼ ਬਹੁਤ ਕਮਾਲ ਫਾਈਨਲ ਹੋ ਗਿਆ ਕੰਮ जैसे हर फूल की एक खुशबू होती है हर चीज का अपना जायका है थैंक यू वन रोटी
मामा वेरी गुड यार। मम्मी क्या बात, क्या कमाल चावल बने रहे, गोभी वाले चावल। हाँ जी मां, अब क्या कहने है? क्या कहने है? बहुत ज्यादा चैनल भी, इंटरव्यू भी, मशहूरी भी, खाना भी, ये कैसे एट्रीब्यूट ना पाने चाहिए। और अच्छा खाना भी, खाना भी हो जेड़ा आखरी जी माशाल्लाह मतलब बता रहा है दुनिया के बाहर सारिया बाहर खाना वाकई बहुत मजेदार बने। मैं अरबी गोश्त नाल चावल पहली बारी खा रहे थे। अरबी गोश्त रोटी नाल ही खाई था, लेकिन कसम वाली गल है कि सुबहान अल्लाह क्या मजा आया। और खान साहब आप यकीन करें चावल मैं बहुत कम खाता हूँ, और माशाल्लाह मैं दूसरी प्लेट खा रहा हूँ, इतना लाजवाब खाना बना के। उर्दू भूल गए तीजी। माशाल्लाह बहुत मजा आया खान साहब, पहले अभी एक्टिंग के फैन सी, कॉमेडी के फैन सी, आज इन्होंने खाने के फैन हो गए। ये बहुत डिफरेंट यूनिक खाना बनाया उन्होंने, डिफरेंट सी, ऐसा अरबी गोश्त नहीं खाता आज तक। माशाल्लाह बहुत अच्छा। देख लो दोस्तों चावल मैं खा ले ने, हूँ मैं स्पेशल वो काम जेड़ा मैं दस रहा सा तेन इस तरह फेह के ऐ जरा देखो इस तरह फेह के ऐ बिल्कुल प्लेट दे वेच मिक्स करके उत्ते मैं निचोड़ना है लीमू, उस तो बाद मैं खानी रोटी हरी मिर्च मैं रखी, समझ गए। ये है पुदीने की चटनी, मेरा स्टाइल है ये ऐसे। This is a delicious food from Zafri Khan sahab. Wow, very delicious. Yeah, the culinary me bhi lo dosto mere waste intezar diyan ghadiyan khatam hoyi hain dekho. Ae kadi jehde mere bhain bhraavan ne nahi taste banaya ek wari mere kehne te zarur banana te dassna zarur fir comments likh diyo ki aisa hi mix karna hai. उस तो बाद शुरू है अपनिया बहुत सारिया दुआवें सानू याद रखना, तो असी अपने दुआवें तुम याद रखा। चलते चलते अल्लाह हाफिज़। अल्लाह हाफिज़ जरूर याद रखना। अल्लाह सब भाइयों अल्लाह हाफिज़।